गुड मॉर्निंग स्टूडेंट्स, आज असी कहानी पत्ता पढ़ांगे जो कि साड़ी ICSE बोर्ड द्वारा प्रवानित पुस्तक काव कथा संवेदना विच दर्ज है। ये कहानी संत सिंह सेखों जी दी शाह का रचना है। पत्ता कहानी दा शाब्दिक अर्थ है रोटी। एक किसानी जीवन का अटुट अंग है। इस कहानी दे मुख पात्र नामो ते पीतो हन अते सहायक पात्र नामो दी माँ, नामो दा पिता, नामो दा भरा हरनाम सिंह अते बुढ़ी औरत है। इस कहानी विच कहानीकार ने पंजाब दे किसानी जीवन दे यथार्थ नूं पेश करदिआं दस्या है कि हरनाम सिंह ते उसदा पिता किसान हन जो तड़कसार अपने खेतां विच हल वाहुण चले जांदे हन। कहानी दे शुरू विच असीं पढ़दे हाँ कि नामो दिन चढ़े तक सुती रहिंदी है तां उस समय नामो दी माँ उसनूं गुस्से नाल जगाउंदी है ते नामो अपनी माँ दियां गालां सुन के झट उठ बैठदी है। वो अपना बिस्तरा इकट्ठा करके मोढ़े ते रख पौड़ियां तो हेठां उतर आउंदी है। फिर नामो अपनी हाजरी खत्म करदी है ते वो देखदी है कि उसदी माँ ने रोटियां दही ते गठे पौने विच बन लस्सी दे चकरे ते रखे हुंदे हन। उसनू चुक के वो चुप चुपीती घर तो निकल के खेत नू तुर पैंदी है ते राह विच पीतो नू आवाज़ मार के नाल लै जांदी है। पीतो नामो दी सहेली है। उधर खेतां विच नामो दा भरा हरनाम सिंह अपनी पत्नी दी उडीक कर रहा हुंदा है पर पत्ता लैके उसकी भैन नामो खेत विच आउंदी है। वो दोवें सब तो पहला नामो दे मरब्बे जांदियां हन। नामो अपने बाप अते भरा नूं पत्ता फड़ाउण तो बाद पीतो नाल उसके खेत विच रोटी फड़ाउण जांदी है जिथे उसका पिता ते कामी हल वाह रहे हुंदे हन। दोवें आपो अपने खेत विच पत्ता फड़ाउण तो बाद वापस आ रही हुंदियां हन तां राह विच पीतो थकावट महसूस करती है ते नामो नूं बैठण दे बारे पुछदी है तां उस समय नामो टाली वल इशारा करती हुई कहती है कि उस टाली दी छावें बैठांगी। जदों ओ टाली हेठां पहुँचदियां हन तां पीतो झट नाल बैठ जांदी है ते नाल ही नामो भी उस कोल बैठ जांदी है। आपसी गलबात दे दौरान नामो दसदी है कि उसदी भाभी ने बाग ला लेना है ते माँ कहिंदी है कि वह उस दे वाला चरखा लैके कत्तिया करे। तां उस समय नामो दरखास्त करती हुई कहती है कि कदे तुहाडे घर शोभ पा लिया करांगे ते कदे साडे घर। तां इह सुन के पीतो कहती है कि उसनूं उसदी माँ तो डर लगदा है, वो उसदे घर ही आ जाया करे। फिर वो अपनियां अपनियां भाबियां बारे गल्लां करदियां हन ते उन्हां दे सिफतां दे पुल बन दिंदियां हन। गलबात दौरान नामो धुप चढ़दी वेख उठ खड़ी हुंदी है ते दोवें घर वल नूं तुर पैंदियां हन ते उस समय राह विच पैंदी जरनैली सड़क नूं पार करदिआं उन्हां नूं डर लग रिहा सी क्योंकि उस सड़क बारे कहा जांदा है कि उस सड़क ते कई तरह दे लोक जांगली अते राशे लंघदे हन जो न्याणियां नूं फड़ के लै जांदे हन।
ਉਹਨਾਂ ਨੂੰ ਆਪਣੇ ਪਿੱਛੇ ਇੱਕ ਬੁੱਢੀ ਆਉਂਦੀ ਦਿਸੀ। 2 ਕੁ ਮਿੰਟ ਬਾਅਦ ਉਹ ਬੁੱਢੀ ਉਹਨਾਂ ਦੇ ਨਾਲ ਆ ਰਲੀ ਅਤੇ ਉਸ ਸਮੇਂ ਨਾਮੋ ਨੇ ਅੰਮਾ ਨੂੰ ਖੁਸ਼ ਕਰਨ ਲਈ ਕਿਹਾ ਕਿ ਅੰਮਾ ਉਹਨਾਂ ਨੂੰ ਸੜਕ ਤੋਂ ਡਰ ਲੱਗਦਾ ਹੈ। ਅਤੇ ਅੱਗਿਓਂ ਅੰਮਾ ਨੇ ਉਹਨਾਂ ਨੂੰ ਖਿੱਚ ਕੇ ਕਿਹਾ, ਨੀ ਤੁਹਾਨੂੰ ਕੌਣ ਚੁੱਕੀ ਜਾਂਦਾ ਸੀ ਹੂਰਾਂ ਜਾਂਦੀਆਂ ਨੂੰ ਸੜਕ 'ਚੋਂ? ਤਾਂ ਉਸ ਸਮੇਂ ਦੋਹਾਂ ਨੇ ਅੰਮਾ ਨੂੰ ਕਿਹਾ, ਹਾਂ ਲੈ ਜਾਵੇਗਾ। ਤਾਂ ਉਸ ਬੁੱਢੀ ਨੇ ਕਿਹਾ, ਚਲੋ ਧੀਏ ਚੱਲੋ। ਇਸ ਤਰ੍ਹਾਂ ਨਾਮੋ ਅਤੇ ਪੀਤੋ ਬੁੱਢੀ ਅੰਮਾ ਦਾ ਆਸਰਾ ਲੈ ਕੇ ਜਰਨੈਲੀ ਸੜਕ ਪਾਰ ਕਰ ਲੈਂਦੀਆਂ ਹਨ। ਇਸ ਤਰ੍ਹਾਂ ਇਸ ਕਹਾਣੀ ਦਾ ਅੰਤ ਯਥਾਰਥਕ ਹੋ ਨਿਬੜਦਾ ਹੈ। ਨਾਓ ਸਟੂਡੈਂਟਸ, ਹੁਣ ਅਸੀਂ ਪੱਤਾ ਕਹਾਣੀ ਦੇ ਪੇਜ ਨੰਬਰ 10 ਦੇ ਔਖੇ ਸ਼ਬਦਾਂ ਦੇ ਅਰਥ ਅਤੇ ਰੀਡਿੰਗ ਕਰਾਂਗੇ। ਨਾਓ ਓਪਨ ਯੂਅਰ ਟੈਕਸਟ ਬੁੱਕ ਕਾਵਿ ਕਥਾ ਸੰਵੇਦਨਾ, ਪੇਜ ਨੰਬਰ 10, ਕਹਾਣੀ ਪੱਤਾ। ਫਸਟ ਵਰਡ ਹੈ ਬੇਟਾ ਖਬਰੇ, ਖਬਰੇ ਦਾ ਅਰਥ ਹੈ ਸ਼ਾਇਦ। ਨੈਕਸਟ ਵਰਡ ਪੱਛੋ, ਪੱਛੋਂ ਦਾ ਅਰਥ ਹੈ ਪੱਛਮ। ਨੈਕਸਟ ਸਬੱਬ, ਸਬੱਬ ਦਾ ਅਰਥ ਹੈ ਕਾਰਨ। ਨੈਕਸਟ ਵਰਡ ਹੈ ਛੱਤ ਪਾੜਨੀ, ਛੱਤ ਪਾੜਨੀ ਦਾ ਅਰਥ ਹੈ ਬੇਟਾ ਬਹੁਤ ਰੌਲਾ ਪਾਉਣਾ। ਨੈਕਸਟ ਵਰਡ ਹੈ ਕਰਾਰੇ, ਕਰਾਰੇ ਦਾ ਅਰਥ ਹੈ ਗੁੱਸੇਖੋਰ। ਨੈਕਸਟ ਬੁੱਢ ਬਲੇਟ, ਇਸਦਾ ਅਰਥ ਹੈ ਵਡੇਰੀ ਉਮਰ। ਨੈਕਸਟ ਹੈ ਪਤੰਦਰ, ਪਤੰਦਰ ਦਾ ਅਰਥ ਹੈ ਪਿਤਾ। ਨੈਕਸਟ ਸਮਾਰੂ, ਸਮਾਰੂ ਦਾ ਅਰਥ ਹੈ ਸਾਰ ਲੈਣਾ। ਨੈਕਸਟ ਵਰਡ ਹੈ ਵਿਛਾਉਣਾ, ਵਿਛਾਉਣਾ ਦਾ ਅਰਥ ਹੈ ਬਿਸਤਰਾ। ਨੈਕਸਟ ਵਰਡ ਹੈ ਪ੍ਰਣ ਪਾਲਦੀ, ਬੇਟਾ ਇੱਥੇ ਸਪੈਲਿੰਗ ਗਲਤ ਲਿਖੀ ਹੈ, ਪੱਪੇ ਦੇ ਪੈਰ ਚਰਾਰਾਣਾ ਅਤੇ ਨਾਣਾ, ਠੀਕ ਹੈ। ਪ੍ਰਣ ਪਾਲਦੀ, ਪ੍ਰਣ ਪਾਲਦੀ ਦਾ ਅਰਥ ਹੈ ਕਸਮ ਪੂਰੀ ਕਰਨੀ। ਐਂਡ ਨਾਓ ਨੈਕਸਟ ਵਰਡ ਝਾਤ, ਝਾਤ ਦਾ ਅਰਥ ਹੈ ਦੇਖਣਾ। ਗੱਠੇ ਦਾ ਅਰਥ ਹੈ ਪਿਆਜ। ਨੈਕਸਟ ਵਰਡ ਹੈ ਚੱਕਰੇ, ਚੱਕਰੇ ਦਾ ਅਰਥ ਹੈ ਬੇਟਾ ਮਿੱਟੀ ਦਾ ਛੋਟਾ ਘੜਾ। ਐਂਡ ਨਾਓ ਨੈਕਸਟ ਵਰਡ ਕਮਾਦ ਦਾ ਅਰਥ ਹੈ ਗੰਨੇ ਦੀ ਫਸਲ। ਨੈਕਸਟ ਵਰਡ ਹੈ ਲਚਕੋਰੇ, ਮਟਕ ਨਾਲ ਤੁਰਨਾ। ਐਂਡ ਨਾਓ ਨੈਕਸਟ ਵਰਡ ਚਟਕ, ਚਟਕ ਦਾ ਅਰਥ ਹੈ ਚੀਜ਼। ਨੈਕਸਟ ਅੱਪੜਦੀਆਂ, ਅੱਪੜਦੀਆਂ ਪਹੁੰਚਦੀਆਂ। ਨੈਕਸਟ ਹੈ ਝੱਟ, ਝੱਟ ਦਾ ਅਰਥ ਹੈ ਛੇਤੀ। ਨੈਕਸਟ ਹੈ ਨਿਗਰਨ ਲੱਗਾ, ਨਿਗਰਨ ਲੱਗਾ ਸ਼ਰਮਿੰਦਾ ਹੋਣ ਲੱਗਾ। ਨਾਓ ਬੇਟਾ 10 ਪੇਜ ਦੀ ਹੁਣ ਅਸੀਂ ਰੀਡਿੰਗ ਸਟਾਰਟ ਕਰਾਂਗੇ। ਖਬਰੇ ਤਾਂ ਰਾਤ ਦੇਰ ਤੱਕ ਨਾਮੋ ਗੁੱਡੀ ਦੇ ਸੂਟਾਂ ਦੇ ਫਿਕਰਾਂ ਵਿੱਚ ਪਈ ਰਹੀ। ਖਬਰੇ ਠੰਡੀ ਠੰਡੀ ਪੱਛੋਂ ਦੀ ਹਵਾ ਦੇ ਕਾਰਨ ਜਾਂ ਕੋਈ ਹੋਰ ਸਬੱਬ ਹੋ ਗਿਆ, ਦੂਜੇ ਦਿਨ ਉਹ ਤੜਕੇ ਸੂਰਜ ਚੜ੍ਹੇ ਤੱਕ ਮੰਜਿਓ ਨਾ ਉੱਠੀ। ਮਾਂ ਉਸ ਦੀ ਕੁਝ ਕਰਾਰੇ ਸੁਭਾਅ ਦੀ ਸੀ, ਉਸ ਨੇ ਤਾਂ ਆਵਾਜ਼ਾਂ ਮਾਰ ਮਾਰ ਛੱਤ ਪਾੜਨੀ ਲਈ ਹੋਈ ਸੀ। ਹੁਣ ਇਸ ਪੈਰੇ ਵਿੱਚ ਦੱਸਿਆ ਗਿਆ ਹੈ ਕਿ ਨਾਮੋ ਦੀ ਮਾਂ ਜਦੋਂ ਨਾਮੋ ਨੂੰ ਉਠਾਉਣ ਲਈ ਆਵਾਜ਼ਾਂ ਮਾਰਦੀ ਹੈ ਪਰ ਨਾਮੋ ਨਹੀਂ ਉੱਠਦੀ, ਤਾਂ ਉਸ ਸਮੇਂ ਨਾਮੋ ਦੀ ਮਾਂ ਸੋਚਦੀ ਹੈ ਕਿ ਸ਼ਾਇਦ ਨਾਮੋ ਗੁੱਡੀ ਦੇ ਸੂਟਾਂ ਦੇ ਫਿਕਰਾਂ ਵਿੱਚ, ਉਸਦੀ ਚਿੰਤਾ ਵਿੱਚ ਪਈ ਰਹੀ ਜਾਂ ਪੱਛਮ ਵੱਲੋਂ ਆਉਂਦੀ ਠੰਡੀ ਹਵਾ ਕਾਰਨ ਉਸਨੂੰ ਜਾਗ ਨਾ ਆਈ, ਜਾਂ ਕੋਈ ਹੋਰ ਕਾਰਨ ਹੋ ਗਿਆ ਕਿ ਜਿਹੜਾ ਉਹ ਸੂਰਜ ਚੜ੍ਹੇ ਤੱਕ ਨਾ ਉੱਠ ਸਕੀ। ਅਤੇ ਇਸ ਤਰ੍ਹਾਂ ਨਾਮੋ ਦੀ ਮਾਂ ਜੋ ਕਿ ਗੁੱਸੇਖੋਰ ਸੁਭਾਅ ਦੀ ਸੀ, ਅਤੇ ਗੁੱਸੇਖੋਰ ਸੁਭਾਅ ਦੀ ਹੋਣ ਕਾਰਨ ਉਸਨੇ ਆਵਾਜ਼ਾਂ ਮਾਰ ਮਾਰ ਕੇ ਛੱਤ ਪਾੜਨੀ ਲਈ ਹੋਈ ਸੀ। ਨੈਕਸਟ ਨੀ ਰੰਡੀਏ, ਤੇਰੇ ਹੁਣ ਬਣ ਬਦਨੇ ਨੇ, 12 ਵਰਿਆਂ ਦੀ ਹੋ ਗਈ ਹੈ,
ਵੁੱਡ ਬਲੇਡ ਹੁਣ ਥਾਈ ਸੁੱਤੀ ਪਈ ਹੈ, ਮੈਂ ਵੀ ਜਗਾਉਂਦੀ ਨਹੀਂ, ਅੱਜ ਰੋਟੀ ਤੈਂ ਲਿਜਾਣੀ ਹੈ, ਆਪੇ ਜਦੋਂ ਜੀ ਕਰੂ ਲੈ ਜੀ, ਉੱਥੇ ਤੇਰਾ ਪਤੰਦਰ ਹੀ ਤੈਨੂੰ ਸਮਾਰੂ। ਹੁਣ ਨਾਮੋ ਦੀ ਮਾਂ ਉਸਨੂੰ ਗਾਲਾਂ ਕੱਢਦੀ ਹੋਈ ਕਹਿੰਦੀ ਹੈ ਕਿ 12 ਵਰਿਆਂ ਦੀ ਹੋ ਗਈ ਹੈ, ਭਾਵ ਵਡੇਰੀ ਉਮਰ ਦੀ ਹੋ ਗਈ ਹੈ, ਪਰ ਹੁਣ ਤੱਕ ਸੁੱਤੀ ਪਈ ਹੈ ਅਤੇ ਮੈਂ ਵੀ ਤੈਨੂੰ ਜਗਾਉਣਾ ਨਹੀਂ ਹੈ, ਜਦੋਂ ਜੀ ਕਰੇ ਉੱਠ ਜਾਵੀਂ, ਕਿਉਂਕਿ ਹੁਣ ਤਾਂ ਤੇਰਾ ਪਿਓ ਹੀ ਤੇਰੀ ਸਾਰ ਲਵੇਗਾ। ਜੇ ਨਾਮੋ ਬਿਮਾਰ ਵੀ ਹੁੰਦੀ ਤਾਂ ਵੀ ਮਾਂ ਦੇ ਇਸ ਨਾ ਜਗਾਉਣ 'ਤੇ ਉੱਠ ਬਹਿੰਦੀ। ਸੋ ਝਟਪਟ ਵਿਛੋਣਾ ਅਤੇ ਉਤਲਾ ਖੇਸ ਲਪੇਟ ਮੋਢੇ ਰੱਖ ਨਾਮੋ ਪੌੜੀ ਉਤਰ ਆਈ। ਪਾਣੀ ਦਾ ਗਲਾਸ ਭਰ ਕੇ ਮੂੰਹ ਧੋਤਾ, ਆਲੇ ਵਿੱਚੋਂ ਆਪਣੀ ਰੋਟੀ ਦਹੀਂ ਦਾ ਘੋਲ ਕੱਢ ਕੇ ਖਾਣੀ ਸ਼ੁਰੂ ਕਰ ਦਿੱਤੀ। ਉੱਧਰ ਮਾਂ ਆਪਣਾ ਨਾ ਜਗਾਉਣ ਦਾ ਪ੍ਰਣ ਪਾਲਦੀ ਰਹੀ ਅਤੇ ਨਾਮੋ ਦੇ ਖਸਮ ਨੂੰ ਅਤੇ ਭਰਾਵਾਂ ਨੂੰ ਪਿੱਟਦੀ ਰਹੀ। ਗਵਾਂਢੋਂ ਪਿਤੋ ਦੀ ਮਾਂ ਨੇ ਵੀ ਆਵਾਜ਼ ਮਾਰੀ, ਨਾਮੋ ਕੁੜੇ ਧੀਏ ਸਾਡੀ ਪੀਤੋ ਨੂੰ ਵੀ ਰੋਟੀ ਦੇਣ ਨਾਲ ਲੈ ਜਾਈਂ। ਜਦੋਂ ਹੁਣ ਨਾਮੋ ਨੇ ਆਪਣੀ ਮਾਂ ਦੀਆਂ ਗਾਲਾਂ ਸੁਣੀਆਂ ਤਾਂ ਉਸ ਸਮੇਂ ਜੇ ਨਾਮੋ ਬਿਮਾਰ ਵੀ ਹੁੰਦੀ ਤਾਂ ਆਪਣੀ ਮਾਂ ਦੀਆਂ ਗਾਲਾਂ ਸੁਣ ਕੇ ਉਹ ਉੱਠ ਕੇ ਬੈਠ ਜਾਂਦੀ। ਇਸ ਤਰ੍ਹਾਂ ਨਾਮੋ ਨੇ ਆਪਣੀ ਮਾਂ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਫਟਾਫਟ ਬਿਸਤਰਾ ਅਤੇ ਉੱਪਰ ਲੈਣ ਵਾਲਾ ਖੇਸ ਲਪੇਟ ਮੋਢੇ 'ਤੇ ਰੱਖ ਕੇ ਪੌੜੀਆਂ ਉਤਰ ਆਉਂਦੀ ਹੈ। ਸਭ ਤੋਂ ਪਹਿਲਾਂ ਉਹ ਪਾਣੀ ਦਾ ਗਲਾਸ ਭਰ ਕੇ ਮੂੰਹ ਧੋਂਦੀ ਹੈ ਅਤੇ ਆਲੇ ਵਿੱਚੋਂ ਆਪਣੀ ਰੋਟੀ ਦਹੀਂ ਦਾ ਘੋਲ ਲੈ ਕੇ ਖਾਣਾ ਸ਼ੁਰੂ ਕਰ ਦਿੰਦੀ ਹੈ। ਅਤੇ ਦੂਸਰੇ ਪਾਸੇ ਨਾਮੋ ਦੀ ਮਾਂ ਉਸਦੇ ਘਰ ਵਾਲੇ ਅਤੇ ਭਰਾਵਾਂ ਨੂੰ ਪਿੱਟਦੀ ਰਹਿੰਦੀ ਹੈ ਅਤੇ ਇੰਨੀ ਦੇਰ ਨੂੰ ਉਹਨਾਂ ਦੀ ਗੁਆਂਢਣ ਪੀਤੋ ਦੀ ਮਾਂ ਨਾਮੋ ਨੂੰ ਆਵਾਜ਼ ਮਾਰਦੀ ਹੈ ਅਤੇ ਕਹਿੰਦੀ ਹੈ ਕਿ ਖੇਤਾਂ ਵਿੱਚ ਪੀਤੋ ਨੂੰ ਵੀ ਆਪਣੇ ਨਾਲ ਰੋਟੀ ਦੇਣ ਲਈ ਨਾਲ ਲੈ ਜਾਵੇ। ਨਾਮੋ ਨੇ ਛੇਤੀ ਛੇਤੀ ਹਾਜ਼ਰੀ ਖਤਮ ਕਰ ਲਈ ਅਤੇ ਆਲੇ ਵਿੱਚ ਮੁੜ ਝਾਤ ਮਾਰੀ। ਮਾਂ ਨੇ ਰੋਟੀਆਂ ਦਹੀਂ ਅਤੇ ਗੱਠੇ ਪੌਣੇ ਵਿੱਚ ਬੰਨ ਲੱਸੀ ਦੇ ਝੱਕਰੇ 'ਤੇ ਰੱਖ ਛੱਡੇ ਸਨ। ਨਾਮੋ ਨੇ ਉਹ ਚੁੱਕੇ ਅਤੇ ਚੁੱਪ ਚਾਪ ਕੀਤੀ ਘਰੋਂ ਨਿਕਲ ਤੁਰੀ। ਰਾਹ ਵਿੱਚ ਪੀਤੋ ਨੂੰ ਵੀ ਆਵਾਜ਼ ਮਾਰ ਲਈ ਅਤੇ ਦੋਵੇਂ ਸਹੇਲੀਆਂ ਖੇਤਾਂ ਵਿੱਚ ਰੋਟੀਆਂ ਦੇਣ ਚੱਲ ਪਈਆਂ। ਨਾਮੋ ਨੇ ਛੇਤੀ ਛੇਤੀ ਰੋਟੀ ਖਾਧੀ ਅਤੇ ਹਾਜ਼ਰੀ ਖਤਮ ਕੀਤੀ ਅਤੇ ਆਲੇ ਵਿੱਚ ਜਦੋਂ ਉਸਨੇ ਦੇਖਿਆ ਕਿ ਮਾਂ ਨੇ ਰੋਟੀਆਂ ਦਹੀਂ ਅਤੇ ਗੱਠੇ ਪੌਣੇ ਵਿੱਚ ਬੰਨ ਕੇ ਲੱਸੀ ਦੇ ਚੱਕਰੇ 'ਤੇ ਰੱਖ ਛੱਡੇ ਹਨ। ਚੱਕਰੇ ਬੇਟਾ ਕਿ ਮਿੱਟੀ ਦੇ ਜਿਹੇ ਘੜੇ ਦੇ ਉੱਤੇ ਰੱਖੇ ਹਨ। ਨਾਮੋ ਨੇ ਉਹ ਚੁੱਕੇ ਅਤੇ ਚੁੱਪ ਚੁਪੀਤੀ ਉਹ ਘਰੋਂ ਨਿਕਲ ਤੁਰਦੀ ਹੈ ਅਤੇ ਰਾਹ ਵਿੱਚ ਉਹ ਆਪਣੀ ਸਹੇਲੀ ਪੀਤੋ ਨੂੰ ਆਵਾਜ਼ ਮਾਰਦੀ ਹੈ ਅਤੇ ਉਹ ਦੋਵੇਂ ਮਿਲ ਕੇ ਖੇਤਾਂ ਵਿੱਚ ਰੋਟੀ ਦੇਣ ਚੱਲ ਪੈਂਦੀਆਂ ਹਨ। ਉੱਧਰ ਹਰਨਾਮ ਸਿੰਘ ਹੱਲ ਖਿਲਾਰ ਖਿਲਾਰ ਪਿੰਡ ਵੱਲ ਤੱਕ ਰਿਹਾ ਹੈ ਅਤੇ ਇਹ ਵੀ ਡਰ ਹੈ ਕਿ ਨਾਲ ਦੇ ਹਾਲੀ ਬਾਪੂ ਨੂੰ ਪਤਾ ਨਾ ਲੱਗ ਜਾਵੇ ਕਿ ਪਿਛਲਾ ਹੱਲ ਖੜ ਗਿਆ ਹੈ। ਹਰਨਾਮ ਸਿੰਘ ਦੀ ਨਜ਼ਰ ਥੱਕ ਚੁੱਕੀ ਹੈ ਕਿ ਝਟਪਟ ਕਮਾਦ ਦੇ ਓਲਿਓਂ ਇੱਕ ਲੰਮੀ ਲਚਕੋਰੇ ਖਾਂਦੀ ਵੋਟੀ ਤੇੜ ਘਿਓ ਕਪੂਰੀ ਘੱਗਰਾ ਅਤੇ ਸਿਰ ਗੁਲਾਬੀ ਦੁਪੱਟਾ ਪੱਤਾ ਚੁੱਕੀ ਆਉਂਦੀ ਦਿਸਦੀ ਹੈ। ਉੱਧਰ ਹਰਨਾਮ ਸਿੰਘ ਜੋ ਕਿ ਨਾਮੋ ਦਾ ਭਰਾ ਹੈ ਉਹ ਤੜਕਸਾਰ ਦਾ ਖੇਤਾਂ ਵਿੱਚ ਸਿਆਰ ਕੱਢਣ ਲਈ ਆਇਆ ਹੁੰਦਾ ਹੈ ਅਤੇ ਉਸ ਨੂੰ ਆਪਣੇ ਪੱਤੇ ਦੀ ਬੇਸਬਰੀ ਨਾਲ ਉਡੀਕ ਹੁੰਦੀ ਹੈ ਅਤੇ ਇਸ ਲਈ ਉਹ ਆਪਣਾ ਹੱਲ ਖਿਲਾਰ ਖਿਲਾਰ ਕੇ ਪਿੰਡ ਵੱਲ ਵੇਖਦਾ ਹੈ। ਪਰ ਉਸਦੇ ਮਨ ਵਿੱਚ ਇੱਕ ਡਰ ਇਹ ਵੀ ਹੁੰਦਾ ਹੈ ਕਿ ਉਸਦੇ ਨਾਲ ਦੇ ਹਾਲੀ ਭਾਵ ਉਸਦੇ ਬਾਪੂ ਨੂੰ ਉਸਦੇ ਹੱਲ ਦੇ ਖੜ ਜਾਣ ਦਾ ਪਤਾ ਨਾ ਲੱਗ ਜਾਵੇ ਅਤੇ ਹਰਨਾਮ ਸਿੰਘ ਦੀ ਨਜ਼ਰ ਥੱਕ ਜਾਂਦੀ ਹੈ ਆਪਣੇ ਪੱਤੇ ਦੀ ਉਡੀਕ ਵਿੱਚ। ਉਸਦੀ ਨਜ਼ਰ ਝਟਪਟ ਗੰਨੇ ਦੀ ਫਸਲ ਦੇ ਓਲਿਓਂ ਆਉਂਦੀ ਲਚਕੋਰੇ ਖਾਂਦੀ ਮਟਕ ਨਾਲ ਤੁਰਦੀ ਹੋਈ ਵੋਟੀ ਦੇ ਵੱਲ ਜਾਂਦੀ ਹੈ ਜਿਸ ਦੇ ਤੇੜ ਕੀ ਘਿਓ ਕਪੂਰੀ ਘੱਗਰਾ ਸੀ
ਅਤੇ ਸਿਰ 'ਤੇ ਗੁਲਾਬੀ ਦੁਪੱਟਾ ਜੋ ਕਿ ਪੱਤਾ ਚੁੱਕੀ ਆਉਂਦੀ ਸੀ। ਉਹ ਮੇਰੀ ਰੋਟੀ ਆਉਂਦੀ ਹੈ, ਦਿਲ ਗਦ ਗਦ ਹੋ ਕੇ ਕਹਿੰਦਾ ਹੈ। ਜਦੋਂ ਉਸ ਵੋਟੀ ਨੂੰ ਆਉਂਦੇ ਦੇਖਦਾ ਹੈ ਤਾਂ ਉਸਦਾ ਮਨ ਖੁਸ਼ੀ ਨਾਲ ਭਰ ਜਾਂਦਾ ਹੈ ਕਿ ਉਹ ਮੇਰੀ ਰੋਟੀ ਆਉਂਦੀ ਹੈ। ਇਹ ਸਿਰਫ ਪੱਤਾ ਹੀ ਨਹੀਂ ਸਗੋਂ ਤੜਕੇ ਹਲੀ ਹਲੀ ਦਾ ਨਹੀਂ ਬੇਟੇ ਹਾਲੀ ਆਉਣਾ, ਠੀਕ ਹੈ, ਹਾਲੀ ਉੱਠਣ ਕਰਕੇ ਵਸੂਲ ਨਾ ਹੋਈ। ਪਿਆਰ ਦੀ ਆਖਰੀ ਕਿਸ਼ਤ ਵਿਆਜ ਨਾਲ ਲੱਦੀ ਆ ਰਹੀ ਹੈ। ਅੱਖੀਆਂ ਤੋਂ ਲਹਿਦ ਸ਼ੁਰੂ ਹੋ ਕੇ ਵੱਖੀਆਂ ਕੂਲਿਆਂ ਵਿੱਚ ਦੀ ਲੰਘਦੀ ਪੱਟਾਂ ਵਿੱਚ ਉਤਰਦੀ ਹੈ ਅਤੇ ਮੁੜ ਉਤਾਂਹ ਨੂੰ ਚੜ੍ਹ ਜਾਂਦੀ ਹੈ। ਦਿਲ ਵਿੱਚ ਝਟਕ ਜਿਹੀ ਹੁੰਦੀ ਹੈ। ਹਾਲੀ ਉਧਰੋਂ ਮੂੰਹ ਪਰਤ ਕੇ ਬਲਦ ਨੂੰ ਪ੍ਰਾਣੀ ਮਾਰਦਾ ਹੈ ਅਤੇ ਲਲਕਾਰਦਾ ਹੈ। ਹੁਣ ਇੱਥੇ ਦੱਸਿਆ ਗਿਆ ਹੈ ਕਿ ਹਰਨਾਮ ਸਿੰਘ ਦਾ ਨਵਾਂ ਨਵਾਂ ਵਿਆਹ ਹੋਇਆ ਹੁੰਦਾ ਹੈ, ਜਿਸ ਕਰਕੇ ਉਹ ਸੋਚਦਾ ਹੈ ਕਿ ਜੋ ਗੱਲਾਂ ਉਸਨੇ ਪਿਆਰ ਭਰੀਆਂ ਆਪਣੀ ਪਤਨੀ ਦੇ ਨਾਲ ਸਵੇਰੇ ਨਹੀਂ ਕਰ ਸਕਿਆ, ਕਿਉਂਕਿ ਉਸਨੂੰ ਸਵੇਰੇ ਤੜਕਸਾਰ ਖੇਤਾਂ ਵਿੱਚ ਸਿਆਰ ਕੱਢਣ ਲਈ ਆਉਣਾ ਪੈਂਦਾ ਹੈ, ਅਤੇ ਉਹ ਸੋਚਦਾ ਹੈ ਕਿ ਉਹ ਆਪਣੀ ਪਤਨੀ ਦੇ ਨਾਲ ਉਹ ਮਿੱਠੀਆਂ ਮਿੱਠੀਆਂ ਗੱਲਾਂ, ਪਿਆਰੀਆਂ ਗੱਲਾਂ ਹੁਣ ਬੈਠ ਕੇ ਕਰ ਲਵੇਗਾ। ਅਤੇ ਇਸ ਲਈ ਉਹ ਬਲਦ ਨੂੰ ਪ੍ਰਾਣੀ ਮਾਰਦਾ ਹੋਇਆ ਉਸਨੂੰ ਲਲਕਾਰਦਾ ਹੈ, ਉਸਨੂੰ ਵੰਗਾਰਦਾ ਹੈ ਕਿ ਸਿਆਰ ਬੜੀ ਛੇਤੀ ਆ ਜਾਂਦਾ ਹੈ। ਅਤੇ ਇਸ ਤਰ੍ਹਾਂ ਉਹ ਇੱਕ ਸਿਆਰ ਕੱਢ ਕੇ ਵਾਪਸ ਉਸੇ ਜਗ੍ਹਾ 'ਤੇ ਆ ਜਾਂਦਾ ਹੈ ਅਤੇ ਉਸੇ ਜਗ੍ਹਾ 'ਤੇ ਆ ਕੇ ਉਹੀ ਅਵਸਥਾ ਹੋ ਜਾਂਦੀ ਹੈ ਕਿ ਦੂਜਾ ਸਿਆਰ ਲਿਆ ਕੇ ਜਦੋਂ ਪਰਤ ਕੇ ਉਸੇ ਜਗ੍ਹਾ ਆਉਂਦਾ ਹੈ ਤਾਂ ਗੁਲਾਬੀ ਦੁਪੱਟੇ 'ਤੇ ਘਿਓ ਕਪੂਰੀ ਘੱਗਰੇ ਵਾਲੀ ਲਚਕੋਰੇ ਖਾਂਦੀ ਮੁਟਿਆਰ ਦੇ ਚਿਹਰੇ ਦੀ ਰਿਸ਼ਮ ਅੱਖੀਆਂ ਨਾਲ ਟਕਰਾਉਂਦੀ ਹੈ। ਜਦੋਂ ਉਹ ਸਿਆੜ ਕੱਢ ਕੇ ਉਸੀ ਜਗ੍ਹਾ 'ਤੇ ਵਾਪਸ ਆਉਂਦਾ ਹੈ ਤਾਂ ਉਸਦੀਆਂ ਅੱਖਾਂ ਉਸ ਘਿਓ ਕਪੂਰੀ ਘੱਗਰੇ ਵਾਲੀ ਲਚਕੋਰੇ ਖਾਂਦੀ ਮੁਟਿਆਰ ਦੇ ਅੱਖਾਂ ਨਾਲ ਟਕਰਾਉਂਦੀ ਹੈ। ਨੈਕਸਟ ਪੇਜ 'ਤੇ ਆ ਜਾਣਾ ਬੇਟਾ। ਹੁਣ ਅੱਖੀਆਂ ਬਿਜਲੀ ਨਾਲੋਂ ਤੇਜ਼ ਉੱਥੇ ਅੱਪੜਦੀਆਂ ਹਨ ਅਤੇ ਮੁਟਿਆਰ ਝੱਟ ਕਰਕੇ ਘੁੰਡ ਸਿੱਟ ਲੈਂਦੀ ਹੈ। ਓਏ, ਇਹ ਤਾਂ ਬੰਦੇ ਦੀ ਬਹੂ ਹੈ, ਦਿਲ ਧਰਤੀ ਵਿੱਚ ਨਿਗਰਨ ਲੱਗ ਦੱਸ ਜਾਂਦਾ ਹੈ। ਜਦੋਂ ਹਰਨਾਮ ਸਿੰਘ ਦੀਆਂ ਅੱਖਾਂ ਉਸ ਘਿਓ ਕਪੂਰੀ ਘੱਗਰੇ ਵਾਲੀ ਦੇ ਨਾਲ ਟਕਰਾਉਂਦੀਆਂ ਹਨ ਅਤੇ ਮੁਟਿਆਰ ਜਿਹੜੀ ਹੈ ਝੱਟ ਆਪਣਾ ਕੀ ਹੈ ਘੁੰਡ ਹੇਠਾਂ ਸੁੱਟ ਲੈਂਦੀ ਹੈ ਅਤੇ ਹਰਨਾਮ ਸਿੰਘ ਉਸਨੂੰ ਪਹਿਚਾਣ ਜਾਂਦਾ ਹੈ ਕਿ ਇਹ ਤਾਂ ਉਸਦੀ ਪਤਨੀ ਨਹੀਂ ਸਗੋਂ ਬੰਤੇ ਦੀ ਬਹੂ ਹੈ। ਅਤੇ ਇਹ ਸੋਚ ਕੇ ਉਸਦਾ ਦਿਲ ਧਰਤੀ ਵਿੱਚ ਨਿਗਲਣ ਲੱਗ ਪੈਂਦਾ ਹੈ ਕਿ ਭਾਵ ਉਹ ਸ਼ਰਮਿੰਦਾ ਹੋ ਜਾਂਦਾ ਹੈ ਕਿ ਜਦੋਂ ਉਹ ਸੋਚਦਾ ਹੈ ਕਿ ਉਹ ਉਸਦੀ ਪਤਨੀ ਨਹੀਂ ਬੰਤੇ ਦੀ ਬਹੂ ਹੈ। ਬੇਟਾ, ਸਾਡੀ ਅੱਜ ਦੀ ਰੀਡਿੰਗ ਇੱਥੋਂ ਤੱਕ ਹੀ ਜਾਏਗੀ ਅਤੇ ਅਸੀਂ ਕੱਲ੍ਹ ਨੈਕਸਟ ਰੀਡਿੰਗ ਫਿਰ ਉਹੀ ਪੁਰਾਣੀ ਰਫਤਾਰ ਤੋਂ ਸ਼ੁਰੂ ਕਰਾਂਗੇ, ਠੀਕ ਹੈ ਬੇਟਾ। ਹੁਣ ਤੁਸੀਂ ਇਸ ਪੇਜ ਦੇ 10 ਪੇਜ ਦੇ ਔਖੇ ਸ਼ਬਦਾਂ ਦੇ ਅਰਥ ਅਤੇ ਪੇਜ ਨੂੰ ਧਿਆਨ ਨਾਲ ਪੜ੍ਹਨਾ ਹੈ। ਓਕੇ ਬੇਟਾ, ਥੈਂਕ ਯੂ।